करो ट्रैक्टर का 2000 चक्कर करके छड़े अपने पूरा झूठा मारदा आ दूजे गेयर च ऑलमोस्ट मैं सारे ट्रैक्टर देखे छावट थले देखती होंगी है ये छावट कितने भी नहीं आप दसा ट्रैक्टर की थोनू ए चाबी नाले स्टार्ट होंदा ते चाबी नाले बंद होंदा जी ये ट्रैक्टर जिवें आल लो जी सारे किसान वीरां नूं सति श्री अकाल अज जिहड़ा आपां ट्रैक्टर लैके आए हैं किसान वीरां दी डिमांड ते लैके आए हैं MU 5502 लैके आए हैं नवी सीरीज़ का नवी जनरेशन का कबूटा का ट्रैक्टर आ जे आपां ट्रैक्टर के इंजन की गल करांगे सब तो पहला 4-wheel ड्राइव आ जी ये ट्रैक्टर चैक कर लो पूरा ट्रैक्टर तो 4-wheel ड्राइव आ ट्रैक्टर तो इंजन तो गल करांगे जी ये इंजन दे आपां जिहड़ा इंजन आ इहदा इनलाइन पंप के नाल 4 cylinder का इंजन आ बोनट खोलियो जी बोनट खोल के दिखाने थोनू लो जी 4 cylinder इनलाइन पंप लग्या होया इहदे विच ते बाकी जिहड़ा ट्रैक्टर का इंजन आ 55 HP का इंजन ते इहदे विच 4 valve आ रहे ने जी कल्ले कल्ले पिस्टम ते 4 valve आ रहे ने टर्बो इंजन बकायदा टर्बो लगी हुई है जी ते इह जिहड़ा इंजन आ इहदी स्पैशल जिहड़ी खूबी आ इह साइलेंट इंजन आ जी इहदे विच बैलेंसर शाफ्टां लगियां होईयां ने थल्ले नीचे बैलेंसर शाफ्टां लगियां होईयां ने ते काफ़ी वधिया परफॉर्मेंस आ ते डीजल सब तो घट लै रहा जी ये इंजन ते इहदे विच बूस्टर लग्या होया ट्रैक्टर दे विच ते जे आपां इहदे एयर कलिंडर की गल करिए ड्राई टाइप एयर कलिंडर आ जी लो जी ड्राई टाइप एयर कलिंडर आ ते जिहड़ा रेडिएटर आ बड़ा रेडिएटर आ जी हैवी रेडिएटर आ ते फ्रंट ते जाली आ रेडिएटर दे ते बाकी जे आपां हुण ट्रैक्टर दे बोनट की गल करदे आ जिहड़ा इहदा बोनट आ आयरन का बोनट आ ते अगे कबूटा की ब्रैंडिंग आ हैडलैंपां देख लो जी ते आयरन का बोनट लग्या होया ते जैक दे नाल आ जी सिंगल आर्म जैक दे नाल आ जी पूरी सेफ्टी है जी बाकी जिहड़ियां हैवी आर्मां दित्तियां होईयां ने बोनट दे विच वी जाने कि पूरे ट्रैक्टर नूं जिहड़ा 4D एयर सिस्टम आ पूरा चालू रहे लो जी ट्रैक्टर ठंडा रहने नूं पूरा एयर सिस्टम बनाया होया ते जे आपां हुण इहदे फ्रंट तों गल करिए इहदे विच फ्रंट ते हैवी बंपर लग्या होया ते नाल वेट दे रही है जी कंपनी ते जे इहदा फ्रंट एक्सल ते हिस्से की गल करिए हैवी हिस्सा जी मैं तो किसी भी ट्रैक्टर के बैवल गेयर हिस्सा जिहड़ा इन्ना हैवी देखिया नहीं फिलहाल ये जिहड़ा ड्यूल एक्टिंग पावर स्टेयरिंग के नाल आ रहा जी बैवल गेयर बाकी इहदी कटाई दिखाउने जी थोनू ट्रैक्टर की लो जी करके दिखाया स्टार्ट बैवल गेयर आ ते जिहड़े अगले टायर ने 9/5/24 के फ्रंट टायर ने ते कटाई करके दिखाने जी थोनू पूरा कर दो टर्निंग लो जी टर्निंग देखो जी ट्रैक्टर की अगे ते दूसरी साइड करो लो जी जी ट्रैक्टर की कटाई आ उसी टायर तो अंदाजा ला लिया होना जी अगले फ्रंट टायर तो भी कटाई किन्नी हो रही है ट्रैक्टर के जाने कि किसान नूं कोई भी दिक्कत नहीं हैगी चाहे वह 4-wheel चला रहे हैं चाहे वह 2-wheel चला रहे ट्रैक्टर जाने कि पूरा टर्निंग रेडियस आ ते काफ़ी वधिया टर्निंग रेडियस आ ट्रैक्टर का ते जे आपां हुण आलमोस्ट ट्रैक्टर की गल करिए ते ट्रैक्टर दे विच हैवी सपोर्ट दित्ती हुई है जी ते स्टील की प्लेट आ स्टील चुल्हा अगे जी हैवी चुल्हा आ रहा ट्रैक्टर दे विच लो जी ये बाकी आ चैक कर लो मैक्स PTO पावर हैगी 31.7 kV 2200 RPM ते करदा जी अपनी पूरी ते जिहड़ी SFC इहदी हैगी 235 kg kW दे नाल आ रही आ कबूटा दा MU 5502 4-wheel ड्राइव मॉडल आ ट्रैक्टर ते बाकी आलमोस्ट जे आपां सैल्फ की गल करिए इहदे विच समाल सैल्फ आ रही है जी समार्ट सैल्फ जिहनूं आपां कह दिंदे आ समाल सैल्फ आ रही है जी ते बैटरी की गल करिए जिहड़ी इहदी ट्रैक्टर दे विच बैटरी आ इह 12 volt की बैटरी आ एक्साइड की बैटरी है जी ते 65 ampere की बैटरी है जी जाने कि जिहड़ा ट्रैक्टर की जिहड़ी खूबी आ इह ट्रैक्टर की इंजन इन्ना छोटी बैटरी नाल भी स्टार्ट हो जाता जी 65 ampere की बैटरी आ ते बाकी आपां इंजन बारे तुहानू दस ही चुके हाँ ते आपां फ्यूल टैंक की गल करिए जी इहदा किन्ने लीटर का फ्यूल टैंक आ अपने ट्रैक्टर का 65 liter का फ्यूल टैंक आ जी ते 4 valve दे नाल इंजन आ रहा ECDIS इंजन आ जी ये बकायदा इंडियन नॉर्म्स के हिसाब नाल
ਪ੍ਰਦੂਸ਼ਣ ਨਹੀਂ ਕਰਦਾ ਤੇ ਡੀਜ਼ਲ ਬਚਤ ਕਰਦਾ ਪੂਰੀ ਹੈਵੀ। ਤੇ ਜੇ ਆਪਾਂ ਹੁਣ ਉਹਦੇ ਪਿੱਛੋਂ ਟਰਾਂਸਮਿਸ਼ਨ ਦੀ ਗੱਲ ਕਰ ਲੈਂਦੇ ਆ ਜੀ, ਟਰਾਂਸਮਿਸ਼ਨ ਦਿਖਾਉਣਾ ਜੀ ਤੁਹਾਨੂੰ ਇਹਦੇ ਵਿੱਚ ਕੀ ਆ। ਜਿਹੜਾ ਆਪਾਂ ਟਰੈਕਟਰ ਆਪਣੇ ਕੋਲ ਇਹ ਮੌਜੂਦ ਆ, ਇਹਦੇ ਵਿੱਚ ਹੈਗਾ ਸਿੰਕਰੋ ਗੇਅਰ ਲੱਗਿਆ ਹੋਇਆ, 12 ਸਪੀਟਾਂ ਅੱਗੇ ਦੀਆਂ ਨੇ, 4 ਸਪੀਟਾਂ ਪਿੱਛੇ ਦੀਆਂ ਨੇ ਜੀ। ਅਤੇ ਇਹ ਡੂਲ PTO ਕਲੱਚ ਦੇ ਨਾਲ ਆ ਰਿਹਾ ਜੀ, ਡਿਊਲ ਕਲੱਚ ਆ ਟਰੈਕਟਰ ਦਾ। ਅਤੇ ਇਹਦੇ ਵਿੱਚ ਦੋ ਤਰ੍ਹਾਂ ਦੀ PTO ਆ ਰਹੀ ਹੈ ਜੀ, ਇੱਕ ਤਾਂ ਆਹ ਹੋ ਗਿਆ IPTO ਕਲੱਚ ਹੋ ਗਿਆ ਟਰੈਕਟਰ ਦਾ, ਲਓ ਜੀ IPTO ਕਲੱਚ ਆ, ਅਤੇ ਆਹ ਹੋ ਗਿਆ ਹਾਈਲੋ ਮੀਡੀਅਮ। ਅਤੇ ਇੱਧਰ ਰਿਵਰਸ ਦਿੱਤਾ ਹੋਇਆ ਇਹਦੇ ਵਿੱਚ, ਅਤੇ ਇੱਧਰ ਹੋ ਗਿਆ ਆਪਣੇ 4 ਗੇਅਰ। ਲਓ ਜੀ ਕਬੋਟਾ ਨੇ ਹਾਈਲੋ ਮੀਡੀਅਮ 4 ਵੀਲ ਡਰਾਈਵ 'ਚ ਲਾਂਚ ਕਰਿਆ, ਇੱਧਰ ਰਿਵਰਸ ਗੇਅਰ ਆ। ਅਤੇ ਬਾਕੀ ਡਿਜੀਟਲ ਮੀਟਰ ਦੀ ਗੱਲ ਕਰੀਏ, ਪੂਰਾ ਸਟਾਈਲਿਸਟ ਘੈਂਟ ਲੁੱਕ ਦਾ ਮੀਟਰ ਆ। ਅਤੇ ਬਾਕੀ ਇਹਦੇ ਵਿੱਚ ਆਹ ਹੋ ਗਿਆ ਆਪਣੇ ਹੈੱਡਲੈਂਪ ਕੰਟਰੋਲ, ਇੱਧਰ ਸੈਲਫ ਹੋ ਗਈ ਆ, ਪਾਰਕਿੰਗ ਬ੍ਰੇਕ ਦੇਖ ਲਓ ਜੀ, ਇਕੱਲੀ ਇਕੱਲੀ ਚੀਜ਼ ਦਾ ਧਿਆਨ ਦਿੱਤਾ ਹੋਇਆ ਕਬੋਟਾ ਵੱਲੋਂ। ਅਤੇ ਜੇ ਆਪਾਂ ਹੁਣ ਆਹ ਦੱਸਿਓ ਜੀ, ਆਹ ਕਿਹਦਾ ਗੇਅਰ ਆ? ਖੂਬੀ ਦੱਸਾਂ ਟਰੈਕਟਰ ਦੀ ਤੁਹਾਨੂੰ, ਇਹ ਚਾਬੀ ਨਾਲੇ ਸਟਾਰਟ ਹੁੰਦਾ ਅਤੇ ਚਾਬੀ ਨਾਲੇ ਬੰਦ ਹੁੰਦਾ ਜੀ ਇਹ ਟਰੈਕਟਰ, ਜਿਵੇਂ ਆਲਮੋਸਟ ਨਵੇਂ ਟਰੈਕਟਰ ਬੰਦ ਹੋ ਰਹੇ ਨੇ। ਅਤੇ ਬਾਕੀ ਜੇ ਆਪਾਂ ਹੁਣ ਇਹਦੇ ਪਿੱਛੋਂ ਐਕਸਲ ਦੀ ਗੱਲ ਕਰੀਏ, ਜੇ ਪਲੰਟਰੀ ਡਰਾਈਵ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਪਿਛਲੇ ਟਾਇਰਾਂ ਦੀ ਗੱਲ ਕਰੀਏ, 16-28 ਦੇ ਪਿਛਲੇ ਟਾਇਰ ਨੇ ਟਰੈਕਟਰ ਦੇ ਵਿੱਚ। ਅਤੇ ਜੇ ਇਹਦੇ ਆਪਾਂ ਪਿਛਲੇ ਹਿੱਸੇ ਦੀ ਗੱਲ ਕਰੀਏ, ਓਇਲ ਮਿਸਕ ਬ੍ਰੇਕ ਨੇ ਜੀ, ਪੂਰੇ ਤੇਲ 'ਚ ਡੁੱਬੇ ਹੋਏ ਤੇਲ ਬ੍ਰੇਕਾਂ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਅਤੇ ਪਲੰਟਰੀ ਡਰਾਈਵ ਆ ਜੀ ਇਹ ਟਰੈਕਟਰ, ਇਹਦੇ ਵਿੱਚ ਜਿਹੜੀ ਲਿਫਟ ਆ ਮੀਟਾ ਦੀ ਲਿਫਟ ਆ ਰਹੀ ਹੈ ਜੀ, ਹੈਵੀ ਲਿਫਟ ਆ ਰਹੀ ਹੈ ਜੀ, 2500 kg ਦੀ ਲਿਫਟ ਕੰਪੈਸਿਟੀ ਆ ਟਰੈਕਟਰ ਦੀ। ਅਤੇ ਇਹਦੇ PTO ਦੇ ਦੋ ਆਪਸ਼ਨ ਨੇ, ਇੱਕ ਤਾਂ ਆਪਾਂ 540 ਲੈ ਸਕਦੇ ਹਾਂ ਅਤੇ 1000 ਵੀ ਲੈ ਸਕਦੇ ਹਾਂ ਜੀ। ਅਤੇ ਬਾਕੀ ਜੇ ਆਪਾਂ ਫੈਂਡਰਾਂ ਦੀ ਗੱਲ ਕਰੀਏ, ਹੈਵੀ ਫੈਂਡਰ ਨੇ, ਯਾਨੀ ਕਿ ਇਹ ਪਡਲਿੰਗ ਸਪੈਸ਼ਲ ਟਰੈਕਟਰ ਆ, ਇਹਦੇ ਵਿੱਚ ਆਪਾਂ ਨੂੰ ਜੰਗ ਲੱਗਣ ਤੋਂ ਬਕਾਇਦਾ ਪੂਰੀ ਹੈਵੀ ਆਰਮ ਦੀ ਸਪੋਰਟ ਨਾਲ ਫੈਂਡਰ ਫਿੱਟ ਕਰੇ ਹੋਏ ਨੇ। ਅਤੇ ਕਿਉਂਕਿ ਇਹ ਟਰੈਕਟਰ ਪਡਲਿੰਗ ਸਪੈਸ਼ਲ ਯਾਨੀ ਕਿ ਕੱਦੂ ਲਈ ਸਪੈਸ਼ਲ ਤਿਆਰ ਕਰਿਆ ਹੋਇਆ ਟਰੈਕਟਰ ਆ, ਕਿਉਂਕਿ ਆਲਮੋਸਟ ਜਿਹੜੇ ਕਬੋਟਾ ਕੰਪਨੀ ਡਿਜ਼ਾਇਨ ਟਰੈਕਟਰ ਕਰਦੀ ਆ, ਉਹ ਜ਼ਿਆਦਾ ਗਾਰੇ 'ਚ ਚੱਲਣ ਵਾਸਤੇ ਜਾਂ ਕੱਦੂ 'ਚ ਚੱਲਣ ਵਾਸਤੇ ਡਿਜ਼ਾਇਨ ਕਰਦੀ ਆ। ਅਤੇ ਜਿਹੜਾ ਟਰੈਕਟਰ ਦੇ ਵਿੱਚ ਟੋਟਲੀ ਜਿਹੜਾ ਇਹਦਾ ਬੈਲੈਂਸਰ ਆ, ਬੈਲੈਂਸ ਆ ਬਹੁਤ ਵਧੀਆ ਬੈਲੈਂਸ ਆ ਟਰੈਕਟਰ ਦੇ ਵਿੱਚ, ਕੋਈ ਵਾਲ ਨਹੀਂ ਹੈਗਾ, ਕੋਈ ਜੈਨ ਨਹੀਂ ਹੈਗਾ, ਸੀਲਡ ਟਰੈਕਟਰ ਆ ਟੋਟਲ, ਕੋਈ ਕਿਤੋਂ ਲੀਕੇਜ ਨਹੀਂ ਹੈਗੀ, ਅਤੇ ਹੈਵੀ ਟਰੈਕਟਰ ਆ ਜੀ। ਲਓ ਜੀ ਪਿੱਛੋਂ ਚੈੱਕ ਕਰ ਲਓ ਟਰੈਕਟਰ ਨੂੰ, ਬਾਕੀ ਨਾਲ ਹੁੱਕ ਦੇ ਰਹੀ ਆ ਕੰਪਨੀ। ਅਤੇ ਆਰਮਾਂ ਦੇਖ ਲਓ, ਪੂਰੀਆਂ ਹੈਵੀ ਆਰਮਾਂ ਨੇ, ਨਾਲ ਤੇ ਸਾਈਡ ਯੱਕ ਮਿਲ ਰਹੇ ਨੇ। ਅਤੇ ਬਾਕੀ ਲਿਫਟ ਪੱਟੀ ਦੇਖ ਲਓ, ਹੈਵੀ ਲਿਫਟ ਪੱਟੀ ਦੇ ਨਾਲ ਆ ਰਿਹਾ ਜੀ। ਅਤੇ ਬਾਕੀ ਟਰੈਕਟਰ ਦੇ ਵਿੱਚ ਫੈਂਡਰ ਚੌੜੇ ਫੈਂਡਰ ਨੇ ਆਮ ਟਰੈਕਟਰ ਨਾਲ। ਅਤੇ ਇਹ ਸੀਗਾ 5 ਸਾਲ ਦੀ ਵਾਰੰਟੀ ਦੇ ਨਾਲ, ਸੁਪਰ ਵਾਰੰਟੀ ਦੇ ਰਹੀ ਹੈ ਜੀ ਕਬੋਟਾ ਕੰਪਨੀ। ਅਤੇ ਕਈ ਕਿਸਾਨ ਵੀਰਾਂ ਦੀ ਡਿਮਾਂਡ ਸੀਗੀ, ਅਤੇ ਲੌਂਗ ਲਾਈਫ ਦਾ ਇਹਦਾ ਕਲੱਚ ਆ, ਡਿਊਲ ਕਲੱਚ ਆ, 5 ਫਿੰਗਰ ਵਾਲਾ ਕਲੱਚ ਦੇ ਰਹੀ ਹੈ ਜੀ ਕੰਪਨੀ, ਹੈਵੀ ਡਰੰਮ ਦੇ ਨਾਲ ਪੂਰਾ ਹੈਵੀ ਕਲੱਚ ਦੇ ਰਹੀ ਹੈ ਕਬੋਟਾ ਕੰਪਨੀ। ਬਾਕੀ ਜੇ ਆਪਾਂ ਇਹਦੀਆਂ ਹੋਰ ਖੂਬੀਆਂ ਦੀਆਂ ਗੱਲ ਕਰੀਏ, ਟਰੈਕਟਰ ਦਾ ਜਿਹੜਾ ਗਰਾਊਂਡ ਕਲੀਅਰੈਂਸ ਆ ਉਹ ਵੀ ਬਹੁਤ ਵਧੀਆ ਅਤੇ ਉੱਚਾ ਟਰੈਕਟਰ ਆ ਥੱਲਿਓਂ, ਲਓ ਜੀ ਦੇਖ ਲਓ। ਬਾਕੀ ਜਿਹੜੀ ਕਬੋਟਾ ਕੰਪਨੀ ਹੈ, ਇਕੱਲੀ ਇਕੱਲੀ ਚੀਜ਼ ਦਾ ਧਿਆਨ ਰੱਖ ਕੇ ਟਰੈਕਟਰ ਨੂੰ ਡਿਜ਼ਾਇਨ ਕਰਦੀ ਆ। ਅਤੇ ਬਾਕੀ ਇਹਦੀ ਜਿਹੜੀ 4-wheel drive ਸ਼ਾਵਟ ਆ ਜੀ, ਪੂਰੀ ਸੈਂਟਰ 'ਚ ਸ਼ਾਵਟ ਆ ਅਤੇ ਥੱਲੇ ਕਾਫੀ ਸਪੇਸ ਬਚ ਜਾਂਦੀ ਆ ਅਤੇ ਪੂਰੀ ਕਵਰ ਆ ਜੀ। ਆਲਮੋਸਟ ਮੈਂ ਸਾਰੇ ਟਰੈਕਟਰਾਂ 'ਚ ਦੇਖਿਆ ਸ਼ਾਵਟ ਥੱਲੇ ਦਿਖਦੀ ਹੁੰਦੀ ਆ, ਇਹਦੇ ਵਿੱਚ ਸ਼ਾਵਟ ਕਿਤੇ ਵੀ ਨਹੀਂ ਆਪਾਂ ਨੂੰ ਦਿਖਦੀ, ਆਲਮੋਸਟ ਛੋਟੀ ਜਿਹੀ ਸ਼ਾਵਟ ਆ ਅਤੇ ਪੂਰੀ ਫੁਲੀ ਕਵਰ ਕਰੀ ਹੋਈ ਆ ਟਰੈਕਟਰ ਦੀ ਸ਼ਾਫਟ ਜਿਹੜੀ। ਬਾਕੀ ਥੱਲਿਓਂ ਦੇਖ ਲਓ ਸਾਫ਼ ਸੁਥਰਾ ਟਰੈਕਟਰ ਆ। ਅਤੇ ਜੇ ਆਪਾਂ ਪਲੈਟਫਾਰਮ ਦੀ ਗੱਲ ਕਰੀਏ, ਸਟੇਟ ਪਲੈਟਫਾਰਮ ਆ, ਬਕਾਇਦਾ ਉੱਪਰ ਹੀਟ ਨੂੰ ਰੋਕਣ ਵਾਸਤੇ ਮੈਟ ਲਗਾਇਆ ਹੋਇਆ, ਅਤੇ ਐਕਸਲੇਟਰ ਦੇਖ ਲਓ ਜੀ। ਅਤੇ ਨਾਲ ਹੀ ਟਰੈਕਟਰ ਦੇ ਵਿੱਚ ਡਿਸਪੈਂਸਰ ਲੋਕ ਦੇ ਰਹੀ ਹੈ ਕੰਪਨੀ। ਅਤੇ ਜੇ ਆਪਾਂ ਲਿਫਟ ਦੀ ਗੱਲ ਕਰੀਏ, ਆਟੋ ਡਰਾਫ ਕੰਟਰੋਲ ਲਿਫਟ ਆ ਜੀ, ਅਤੇ AVDC ਦੇ ਨਾਲ ਹੈਵੀ ਮੀਟਾ ਦੀ ਲਿਫਟ ਲੱਗੀ ਹੋਈ ਆ ਟਰੈਕਟਰ ਦੇ ਵਿੱਚ। ਯਾਨੀ ਕਿ ਟੋਟਲ ਜਿਹੜੇ ਫੀਚਰ ਨੇ ਅੱਜ ਕੱਲ੍ਹ ਟਰੈਕਟਰਾਂ ਦੇ ਵਿੱਚ ਹੋਰ ਕੰਪਨੀ ਆਪਾਂ ਨੂੰ ਨਹੀਂ ਪ੍ਰੋਵਾਈਡ ਕਰਵਾਉਂਦੀਆਂ, ਅਤੇ ਕਬੋਟਾ ਕੰਪਨੀ ਪ੍ਰੋਵਾਈਡ ਕਰਵਾ ਰਹੀ ਹੈ ਜੀ। ਜਿਹੜਾ ਇਹ ਟਰੈਕਟਰ ਆ 55 HP ਦਾ ਟਰੈਕਟਰ ਆ, 4-wheel drive ਟਰੈਕਟਰ ਆ। ਅਤੇ ਜੇ ਆਪਾਂ ਅੰਨਿਆਂ ਕਿਸੇ ਵੀ ਟਰੈਕਟਰ ਦੇ ਮੁਕਾਬਲੇ ਟਰੈਕਟਰ ਦਾ ਕੰਪੈਰੀਜ਼ਨ ਕਰੀਏ, ਤਾਂ ਇਹਦਾ ਡੀਜ਼ਲ ਖਰਚਾ ਸਾਰੇ ਟਰੈਕਟਰਾਂ ਨਾਲੋਂ ਘੱਟ ਆ। ਬਾਕੀ ਵੀਡੀਓ ਕਿੱਦਾਂ ਦੀ ਲੱਗਦੀ ਆ ਕਮੈਂਟ ਕਰਕੇ ਜ਼ਰੂਰ ਦੱਸਿਓ, ਧੰਨਵਾਦ ਜੀ। ਲਓ ਜੀ ਕਬੋਟਾ ਦਾ 5502 ਅੱਜ ਆਪਣੇ ਕੋਲ,
ਤੇ ਇਹਦੀ ਆਪਾਂ ਪਿਕਅਪ ਦੀ ਵੀਡੀਓ ਚੈੱਕ ਕਰਾਂਗੇ। ਪਹਿਲਾਂ ਹਾਈ ਗੇਅਰ ਲਾਵਾਂਗੇ ਜੀ ਇਹਦਾ, ਪਹਿਲਾ ਹਾਈ। ਲਓ ਜੀ ਪਹਿਲੇ ਹਾਈ 'ਚ ਪਿਕਅਪ ਚੈੱਕ ਕਰੋ ਟਰੈਕਟਰ ਦਾ। 2000 ਚੱਕਰ ਕਰਕੇ ਛੱਡਿਆ ਆਪਾਂ ਨੇ, ਪੂਰਾ ਝੂਟਾ ਮਾਰਦਾ। ਆਹ ਦੂਜੇ ਗੇਅਰ 'ਚ ਲਓ ਜੀ ਪੂਰਾ ਹੈਵੀ ਪਿਕਅਪ ਆ ਟਰੈਕਟਰ ਦਾ। ਅਤੇ ਟਰਨਿੰਗ ਰੇਡੀਅਸ ਵੀ ਚੈੱਕ ਕਰ ਲੈਂਦੇ ਹਾਂ ਆਪਾਂ ਟਰੈਕਟਰ ਦਾ। ਲਓ ਜੀ ਟਰਨਿੰਗ ਰੇਡੀਅਸ ਦੇਖ ਲਓ, ਪੂਰੀ ਘੈਂਟ ਕਟਾਈ ਆ ਟਰੈਕਟਰ ਦੇ ਵਿੱਚ, ਕੋਈ ਵਾਈਬ੍ਰੇਸ਼ਨ ਨਹੀਂ ਹੈਗੀ। ਟਰੈਕਟਰ ਉਹੀ ਜਗ੍ਹਾ ਤੋਂ ਮੁੜ ਆਉਂਦਾ ਦੁਬਾਰਾ ਵਾਪਸ, ਜਿਹੜੀ ਜਗ੍ਹਾ 'ਤੇ ਆਪਾਂ ਟਾਇਰ ਨੂੰ ਮੋੜਦੇ ਹਾਂ ਉਹੀ ਜਗ੍ਹਾ ਤੋਂ ਮੁੜ ਆਉਂਦਾ। ਅਤੇ ਟਰੈਕਟਰ ਦਾ ਹੁਣ ਆਪਾਂ ਟਾਪ ਗੇਅਰ 'ਚ ਪਾ ਕੇ ਦੇਖਦੇ ਹਾਂ ਜੀ। ਲਓ ਜੀ ਆਹ ਟਾਪ ਗੇਅਰ ਦੀ ਦੇਖੋ, ਚੈੱਕ ਕਰੋ, ਪੂਰੇ ਆਰ ਪੀ ਐਮ ਫੜਦਾ ਟਾਪ ਗੇਅਰ 'ਚ। ਟੋਟਲ ਕੰਪਨੀ ਵੱਲੋਂ ਜਿਹੜੇ ਇਹਦੇ ਆਰ ਪੀ ਐਮ ਸੈੱਟ ਕਰੇ ਹੋਏ ਨੇ ਇਹ ਦਿਖਾ ਦਿੰਦੇ। ਲਓ ਜੀ 2500 ਆਰ ਪੀ ਐਮ ਸੈੱਟ ਕਰੇ ਹੋਏ ਨੇ ਕੰਪਨੀ ਦੇ। ਅਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਟਰੈਕਟਰ ਦੀ ਟੈਕਨੀਕਲ ਜਾਣਕਾਰੀ ਅਤੇ ਬਾਕੀ ਪਿਕਅਪ ਤੁਹਾਨੂੰ ਕਿੱਦਾਂ ਦਾ ਲੱਗਿਆ। ਬਾਕੀ ਇਹ ਹਾਈ ਲੋ ਮੀਡੀਅਮ ਵਾਲਾ ਮਾਡਲ ਆ, ਫੋਰ ਵੀਲ ਡਰਾਈਵ ਮਾਡਲ ਆ ਜੀ, 5502। ਇੱਧਰ thank you.